ਸਤਿ ਸ਼੍ਰੀ ਅਕਾਲ ਜੀ। ਜਦੋਂ ਨਵੰਬਰ ਦਾ ਮਹੀਨਾ ਆਉਂਦਾ ਆ, ਸਿੱਖ ਕੌਮ ਨੂੰ ਦਿੱਲੀ ਦੇ ਵਿੱਚ ਹੋਏ ਕਤਲੇਆਮ ਦਾ ਚੇਤਾ ਆ ਜਾਂਦਾ ਆ। ਦੰਗੇ ਲਫ਼ਜ਼ ਕਾਫੀ ਪ੍ਰਚਲਿਤ ਕੀਤਾ ਗਿਆ ਸੀਗਾ, ਪਰ ਜੋ ਦਿੱਲੀ ਦੇ ਵਿੱਚ ਵਾਪਰਿਆ ਉਹ ਅਸਲ ਦੇ ਵਿੱਚ ਕਤਲੇਆਮ ਸੀ, ਨਾ ਕਿ ਦੰਗੇ। ਦੰਗੇ ਉਦੋਂ ਹੁੰਦੇ ਆ ਜਦੋਂ ਆਮ ਲੋਕਾਂ ਦੇ ਵਿੱਚ ਰੋਹ ਪੈਦਾ ਹੁੰਦਾ ਆ ਤੇ ਉਹ ਮਾਰ ਧਾੜ ਤੇ ਉਤਰ ਆਉਂਦੇ ਆ, ਪਰ ਕਤਲੇਆਮ ਇੱਕ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੁੰਦਾ ਆ। ਮੈਂ ਅੱਜ ਦੀ ਵੀਡੀਓ ਇੱਕ ਨਵੰਬਰ 1984 ਦੇ ਵਿੱਚ ਲਿਖੀ ਗਈ ਰਿਪੋਰਟ ਦੇ ਆਧਾਰ ਤੇ ਬਣਾ ਰਿਹਾ ਤੇ ਉਹ ਰਿਪੋਰਟ ਦਾ ਟਾਈਟਲ ਸੀ ਹੂ ਆਰ ਦ ਗਿਲਟੀ। ਇਹ ਰਿਪੋਰਟ ਸਿਆਸਤਦਾਨਾਂ, ਪੁਲਿਸ ਤੇ ਫੌਜ ਦੇ ਅਧਿਕਾਰੀਆਂ ਦੇ ਨਾਲ ਤੇ ਜਿਹੜੇ ਪੀੜਤ ਪਰਿਵਾਰ ਸੀ ਉਹਨਾਂ ਦੇ ਨਾਲ ਮੁਲਾਕਾਤਾਂ ਦੇ ਆਧਾਰ ਤੇ ਲਿਖੀ ਗਈ ਸੀਗੀ। ਇਸ ਰਿਪੋਰਟ ਦੇ ਵਿੱਚ ਦਿੱਲੀ ਦੇ ਸਿੱਖ ਕਤਲੇਆਮ ਦਾ ਵਰਣਨ ਵਿਸਤਾਰ ਦੇ ਨਾਲ ਕੀਤਾ ਗਿਆ ਹੈ ਤੇ ਕਈ ਵਾਰੀ ਦਲਜੀਤ ਸਿੰਘ ਬਿੱਟੂ ਤੇ ਰਣਜੀਤ ਸਿੰਘ ਕੁੱਕੀ ਗਿੱਲ ਨੇ ਵੀ ਇਸ ਰਿਪੋਰਟ ਦਾ ਜ਼ਿਕਰ ਕੀਤਾ ਆਪਣੀਆਂ ਇੰਟਰਵਿਊਜ਼ ਦੌਰਾਨ। ਜਦੋਂ ਮਾਕਣ ਦਾ ਪਲਾਨ ਕੀਤਾ ਤੁਸੀਂ ਕਿ ਇਹ ਦੋਸ਼ੀ ਹੈ, ਇਹਨੇ ਕਤਲੇਆਮ ਕਰਾਇਆ ਦਿੱਲੀ 'ਚ, ਉਹ ਤਾਂ ਕਲੀਅਰ ਸੀ ਉਹਨੇ ਕੀਤਾ ਆ। ਉਹ ਤਾਂ ਜਿਹੜੀ ਸਿਵਲ ਲਿਬਰਟੀਜ਼ ਤੇ PUCL ਵਾਲੇ ਉਹਨਾਂ ਦੀ ਟੀਮ ਸੀ, ਜਿਹੜੇ ਬੜੇ ਰਿਸਪੈਕਟਡ ਬੰਦੇ ਸੀ, ਉਹਨਾਂ ਨੇ ਵੀ ਜਿਹੜੇ ਛਾਪਿਆ ਸੀ, ਉਹਨੇ ਪੂਰੇ ਵਿਦ ਹੂ ਆਰ ਗਿਲਟੀ ਉਹ ਵੀ ਛਾਪੀ ਸੀ। ਰਿਪੋਰਟ ਪੜ੍ਹਨ ਤੋਂ ਬਾਅਦ ਇਹਨਾਂ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਪਤਾ ਲੱਗਿਆ ਕਿ ਮੁੱਖ ਦੋਸ਼ੀ ਕੌਣ ਸਨ ਤੇ ਪੜ੍ਹਨ ਤੋਂ ਬਾਅਦ ਹੀ ਇਹਨਾਂ ਨੇ ਆਪਣੇ ਨਿਸ਼ਾਨੇ ਤੈਅ ਕੀਤੇ। ਰਿਪੋਰਟ ਨੇ ਇਹ ਸਿੱਟਾ ਕੱਢਿਆ ਕਿ ਸਿਆਸਤਦਾਨ, ਪੁਲਿਸ ਤੇ ਫੌਜ ਦੇ ਅਧਿਕਾਰੀ ਪੀੜਤ ਸਿੱਖ ਤੇ ਚਸ਼ਮਦੀਦ ਗਵਾਹਾਂ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਕਤਲੇਆਮ ਦਿੱਲੀ ਦੇ ਵਿੱਚ ਹੋਇਆ ਉਹ ਇੱਕੋ ਤਰੀਕੇ ਦੇ ਨਾਲ ਕੀਤਾ ਗਿਆ ਸੀਗਾ। ਉਹ ਭਾਵੇਂ ਦਿੱਲੀ ਦਾ ਦੱਖਣ ਦਾ ਇਲਾਕਾ ਸੀ, ਭਾਵੇਂ ਉਹ ਪੂਰਬ ਤੇ ਭਾਵੇਂ ਪੱਛਮ, ਮਿਲਦਾ ਜੁਲਦਾ ਘਟਨਾਕ੍ਰਮ ਵੱਖੋ-ਵੱਖ ਇਲਾਕਿਆਂ ਦੇ ਵਿੱਚ ਇਹ ਸਾਬਤ ਕਰਦਾ ਆ ਕਿ ਇਹ ਕਾਂਗਰਸ ਦੇ ਉੱਚ ਅਧਿਕਾਰੀਆਂ ਦੀ ਸਾਜ਼ਿਸ਼ ਦੇ ਤਹਿਤ ਇਹ ਕਤਲੇਆਮ ਹੋਇਆ, ਨਾ ਕਿ ਇਹ ਆਮ ਲੋਕਾਂ ਦੇ ਰੋਹ ਦਾ ਨਤੀਜਾ ਸੀ। ਤੇ ਇੱਕ ਭਰੋਸੇਯੋਗ ਸੂਤਰ ਦੇ ਮੁਤਾਬਕ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਪ੍ਰਧਾਨ ਮੰਤਰੀ ਦੇ ਘਰੇ ਇੱਕ ਮੀਟਿੰਗ ਬੁਲਾਈ ਗਈ ਸੀਗੀ, ਜਿਹਦੇ ਵਿੱਚ ਉਸ ਸਮੇਂ ਦਾ ਲੈਫਟੀਨੈਂਟ ਗਵਰਨਰ, ਪੁਲਿਸ ਕਮਿਸ਼ਨਰ ਤੇ ਹੋਰ ਕਾਂਗਰਸ ਦੇ ਉੱਚ ਅਧਿਕਾਰੀ ਸ਼ਾਮਲ ਸਨ। ਤੇ ਉੱਥੇ ਇੱਕ ਉੱਚ ਪੁਲਿਸ ਅਧਿਕਾਰੀ ਨੇ ਇਹ ਸੁਝਾਅ ਦਿੱਤਾ ਸੀਗਾ ਕਿ ਆਰਮੀ ਨੂੰ ਬੁਲਾਇਆ ਜਾਵੇ ਕਿਉਂਕਿ ਬਹੁਤ ਸਾਰਾ ਜਾਨੀ ਨੁਕਸਾਨ ਹੋ ਸਕਦਾ ਆ। ਤੇ ਉਸ ਪੁਲਿਸ ਅਧਿਕਾਰੀ ਦੀ ਗੱਲ ਤੇ ਕੋਈ ਗੌਰ ਨਹੀਂ ਕੀਤਾ ਗਿਆ ਸੀਗਾ। ਇਸ ਸਾਜ਼ਿਸ਼ ਦੇ ਪਹਿਲੇ ਪੜਾਅ ਦੇ ਵਿੱਚ ਲੋਕਾਂ ਨੂੰ ਸਿੱਖਾਂ ਦੇ ਖਿਲਾਫ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਲਾਊਡ ਸਪੀਕਰਾਂ ਰਾਹੀਂ ਦਿੱਲੀ ਦੀ ਪੁਲਿਸ ਨੇ ਅਨਾਉਂਸਮੈਂਟਾਂ ਕੀਤੀਆਂ ਕਿ ਸਿੱਖ ਇੰਦਰਾ ਗਾਂਧੀ ਦੀ ਮੌਤ ਤੇ ਲੱਡੂ ਵੰਡ ਰਹੇ ਨੇ, ਤੇ ਦੂਜੀ ਗੱਲ ਕਿ ਪੁਰਾਣੀ ਦਿੱਲੀ ਦੇ ਟ੍ਰੇਨ ਸਟੇਸ਼ਨ ਤੇ ਸਿੱਖ ਪੰਜਾਬ ਵੱਲੋਂ ਹਿੰਦੂਆਂ ਦੀਆਂ ਲਾਸ਼ਾਂ ਭੇਜ ਰਹੇ ਨੇ, ਤੇ ਤੀਜੀ ਗੱਲ ਕਿ ਸਿੱਖਾਂ ਨੇ ਦਿੱਲੀ ਦੇ ਪਾਣੀ ਦੇ ਵਿੱਚ ਜ਼ਹਿਰ ਮਿਲਾ ਦਿੱਤਾ। ਇਹ ਤਿੰਨੇ ਅਫਵਾਹਾਂ ਝੂਠ ਸੀ ਤੇ ਅਸਲ ਦੇ ਵਿੱਚ ਜ਼ਹਿਰ ਪਾਣੀ ਦੇ ਵਿੱਚ ਨਹੀਂ ਬਲਕਿ ਲੋਕਾਂ ਦੇ ਮਨਾਂ ਵਿੱਚ ਕਾਂਗਰਸ ਘੋਲ ਰਹੀ ਸੀ। ਅਕਤੂਬਰ 31 ਦੀ ਰਾਤ ਨੂੰ ਹਥਿਆਰਬੰਦ ਨੌਜਵਾਨ ਸਕੂਟਰਾਂ, ਟੈਂਪੂਆਂ, ਮੋਟਰਸਾਈਕਲ ਤੇ ਟਰੱਕਾਂ ਦੇ ਜ਼ਰੀਏ ਦਿੱਲੀ ਦੇ ਇਲਾਕਿਆਂ 'ਚ ਪਹੁੰਚੇ ਤੇ ਜਿਹੜੇ ਪਿੰਡ ਦਿੱਲੀ ਦੇ ਨਾਲ ਲੱਗਦੇ ਸੀ, ਇਹ ਨੌਜਵਾਨ ਉਹਨਾਂ ਪਿੰਡਾਂ 'ਚੋਂ ਆਏ ਸੀਗੇ। ਇਹ ਪੈਟਰੋਲ ਦੇ ਡੱਬੇ ਲੈ ਕੇ ਘੁੰਮਦੇ ਰਹੇ ਤੇ ਇੱਕ ਯੋਜਨਾਬੱਧ ਢੰਗ ਦੇ ਨਾਲ ਘਰਾਂ ਨੂੰ, ਗੁਰਦੁਆਰਿਆਂ ਨੂੰ ਤੇ ਦੁਕਾਨਾਂ ਨੂੰ ਅੱਗ ਲਗਾਉਂਦੇ ਗਏ। ਚਸ਼ਮਦੀਦ ਗਵਾਹਾਂ ਰਾਹੀਂ ਇਹ ਦੱਸਿਆ ਗਿਆ ਕਿ ਕਾਂਗਰਸ ਦੇ ਲੀਡਰ ਤੇ ਵਰਕਰ ਇਹਨਾਂ ਨੌਜਵਾਨਾਂ ਦੀ ਅਗਵਾਈ ਕਰ ਰਹੇ ਸੀ। ਸਿੱਖਾਂ ਦੇ ਘਰਾਂ ਤੇ ਦੁਕਾਨਾਂ ਦੀ ਪਛਾਣ ਵੀ ਇਹਨਾਂ ਨੇ ਕਰਾਈ। ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਕਿ ਦਿੱਲੀ ਦੀ ਪੁਲਿਸ ਜਾਂ ਤੇ ਇਹਨਾਂ ਇਲਾਕਿਆਂ 'ਚੋਂ ਗੈਰ ਹਾਜ਼ਰ ਸੀ ਜਾਂ ਇਹ ਦਰਸ਼ਕ ਬਣ ਕੇ ਦੇਖਦੀ ਰਹੀ। ਕੁਝ ਇਲਾਕਿਆਂ ਦੇ ਵਿੱਚ ਇਹਨਾਂ ਨੇ ਹਿੱਸਾ ਵੀ ਲਿਆ। ਅਕਤੂਬਰ 31 ਦੀ ਦੁਪਹਿਰ ਨੂੰ ਆਰਮੀ ਨੂੰ ਚੇਤਾਵਨੀ ਦਿੱਤੀ ਗਈ ਸੀਗੀ। ਉਹ ਉਸੇ ਰਾਤ ਆ ਸਕਦੇ ਸੀ ਮੇਰਠ ਤੋਂ ਜਾਂ ਆਗਰੇ ਤੋਂ। ਆਰਮੀ ਦੇ ਇੱਕ ਉੱਚ ਅਧਿਕਾਰੀ ਨੇ ਇਹ ਦੱਸਿਆ ਕਿ ਜ਼ਿਆਦਾ ਨੌਜਵਾਨਾਂ ਦੀ ਲੋੜ ਨਹੀਂ ਹੁੰਦੀ ਕਰਫਿਊ ਲਾਗੂ ਕਰਨ ਲਈ, ਬਲਕਿ ਮਹੱਤਵਪੂਰਨ ਗੱਲ ਇਹ ਆ ਕਿ ਪ੍ਰਸ਼ਾਸਨ ਵੱਲੋਂ ਸਪਸ਼ਟ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਨਹੀਂ। ਰਿਪੋਰਟ ਮੁਤਾਬਕ ਦਿੱਲੀ ਦੀ ਪੁਲਿਸ ਵੱਲੋਂ ਆਰਮੀ ਨੂੰ ਕਤਲੇਆਮ ਦੇ ਸਹੀ ਇਲਾਕਿਆਂ ਬਾਰੇ ਵੀ ਨਹੀਂ ਦੱਸਿਆ ਗਿਆ ਸੀ। ਫੌਜੀ ਅਧਿਕਾਰੀਆਂ ਨੇ ਸ਼ਿਕਾਇਤ ਕੀਤੀ ਕਿ ਕਤਲੇਆਮ ਦੇ ਇਲਾਕਿਆਂ 'ਚ ਲਿਜਾਣ ਵਾਲੇ ਸਕਾਊਟ ਦਿੱਲੀ ਦੀ ਪੁਲਿਸ ਵੱਲੋਂ ਮੁਹੱਈਆ ਨਹੀਂ ਕੀਤੇ ਗਏ। ਇੱਕ ਮੇਜਰ ਨੇ ਇਹ ਵੀ ਦੱਸਿਆ ਕਿ ਉਹਦੇ ਕੋਲ ਇੱਕ 1974 ਦਾ ਪੁਰਾਣਾ ਦਿੱਲੀ ਦਾ ਨਕਸ਼ਾ ਸੀ ਤੇ ਉਹਦੇ ਮੁਤਾਬਕ ਉਹ ਕੁਝ ਵੀ ਨਹੀਂ ਕਰ ਸਕਦਾ ਸੀ ਕਿਉਂਕਿ ਜਿਹੜਾ ਜ਼ਿਆਦਾਤਰ ਕਤਲੇਆਮ ਹੋਇਆ ਉਹ ਦਿੱਲੀ ਦੀਆਂ ਰੀਸੈਟਲਮੈਂਟ ਕਾਲੋਨੀਜ਼ ਦੇ ਵਿੱਚ ਹੋਇਆ ਸੀ, ਜੋ ਕਿ 1974 ਤੋਂ ਬਾਅਦ ਬਣਾਈਆਂ ਗਈਆਂ ਸੀ। ਰਿਪੋਰਟ ਦੇ ਲਿਖਾਰੀਆਂ ਦਾ ਇਹ ਮੰਨਣਾ ਹੈਗਾ ਆ ਕਿ ਆਰਮੀ ਨੂੰ ਬੁਲਾਉਣ ਦੇ ਬਾਵਜੂਦ ਵੀ ਪ੍ਰਸ਼ਾਸਨ ਜਾਣਬੁੱਝ ਕੇ ਆਰਮੀ ਨੂੰ ਨਾਕਾਮਯਾਬ ਕਰਨਾ ਚਾਹੁੰਦੀ ਸੀ। ਸਾਨੂੰ ਉਹਨਾਂ ਸਿੱਖਾਂ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ ਜੋ ਕਿ
ਭਾਰਤੀ ਨਿਜ਼ਾਮ ਦੇ ਹੱਥੋਂ ਇਸ ਕਤਲੇਆਮ ਦਾ ਸ਼ਿਕਾਰ ਹੋਏ, ਉਹਨਾਂ ਦੇ ਪਰਿਵਾਰ 38 ਸਾਲ ਬਾਅਦ ਵੀ ਖਮਿਆਜ਼ਾ ਭੁਗਤ ਰਹੇ ਨੇ। ਸਿੱਖ ਕੌਮ ਨੂੰ ਉਹਨਾਂ ਦੇ ਨਾਲ ਆਰਥਿਕ, ਸਮਾਜਿਕ ਤੇ ਮਾਨਸਿਕ ਤੌਰ ਤੇ ਨਾਲ ਖੜਨਾ ਚਾਹੀਦਾ।